ਮਿਥਿਆ ਸਰਵਨ ਪਰ ਨਿੰਦਾ ਸੁਣੈ, ਮਿਥਿਆ ਹਸਤ ਪਰ ਦਰਵ ਕੋ ਹਿਰੈ। ਅੰਦਰਲੇ ਕੰਨਾਂ ਦੁਆਰਾ ਕਿਸੇ ਦੀ ਨਿੰਦਿਆ ਸੁਣਨ ਦੇ ਨਾਲ ਕੀ ਹੁੰਦਾ ਕਿ ਅੰਦਰਲੀ ਜਿਹੜੀ ਗੋਪਤ ਦੇਹੀ ਹੈ ਇਹ ਵੀ ਮਿਥਿਆ ਹੋ ਜਾਂਦੀ ਹੈ, ਕਿਉਂਕਿ ਇਹ ਸੱਚ ਦੀ ਬਜਾਏ ਝੂਠ ਸੁਣਨ ਵਿੱਚ ਜ਼ਿਆਦਾ ਦਿਲਚਸਪੀ ਲੈਂਦੀ ਹੈ। ਇਸ ਨਾਲ ਇਹ ਵੀ ਮਿਥਿਆ ਹੋ ਜਾਂਦੀ ਹੈ। ਅਤੇ ਜੇ ਇਹ ਆਪਣੇ ਮਨ ਚਿੱਤ ਦੁਆਰਾ, ਆਪਣੀ ਸੋਚ ਦੁਆਰਾ ਕਿਸੇ ਦੀ ਸੰਪਤੀ ਨੂੰ ਹਰਨ ਦਾ ਯਤਨ ਕਰਦਾ ਹੈ, ਭਾਵ ਹੜੱਪਣ ਦਾ ਯਤਨ ਕਰਦਾ ਹੈ, ਉਸ ਦੇ ਨਾਲ ਇਸ ਦਾ ਮਨ ਚਿੱਤ ਵੀ ਇਸ ਦਾ ਜਿਹੜਾ ਹੈਗਾ ਉਹ ਮਿਥਿਆ ਹੋ ਜਾਂਦਾ ਹੈ। ਇਤਿਹਾਸਤ ਹੁਕਮ ਨੂੰ ਕਿਹਾ ਹੈ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਕਾਲ ਕਲਮ ਹੁਕਮ ਹਾਥ ਕਹੋ ਕੌਣ ਮੋਇਟ ਸਕੇ, ਈਸ ਬ੍ਰਹਮ ਗਿਆਨ ਧਿਆਨ ਧਰਤ ਹੀਏ ਚਾਹੇ ਜੀਓ। ਹੁਣ ਇਵੇਂ ਹੀ ਕਿ ਗੁਰਬਾਣੀ ਵਿੱਚ ਇੱਕ ਹੋਰ ਵਾਕ ਆਉਂਦਾ ਹੈ, ਦੋਏ ਕਰ ਜੋੜ ਕਰੋ ਅਰਦਾਸ, ਤੁਧ ਭਾਣੇ ਤਾਂ ਆਵੈ ਰਾਸ। ਮਨ ਚਿੱਤ ਦੋਨਾਂ ਨੂੰ ਇੱਕ ਕਰਕੇ ਆਪਾਂ ਅਰਦਾਸ ਕਰਦੇ ਹਾਂ ਜਾਂ ਗੁਰਬਾਣੀ ਨੂੰ ਸਮਝਣ ਦਾ ਯਤਨ ਕਰਦੇ ਹਾਂ ਤਾਂ ਉਸ ਨੂੰ ਕਰ ਕਿਹਾ ਹੈ। ਇਸੇ ਤਰ੍ਹਾਂ ਹਸਤ ਵੀ ਜਿਹੜਾ ਹੈਗਾ, ਦੋਏ ਹਸਤ ਨੂੰ ਵੀ ਹੁਕਮੇ ਕਿਹਾ। ਜੇ ਆਪਣੇ ਸੋਚ ਦੁਆਰਾ ਦੂਸਰੇ ਦਾ ਧਨ ਆਪਣੇ ਕੋਲ ਛਲ ਨਾਲ ਇਕੱਠਾ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਦੇ ਨਾਲ ਇਸ ਦੀ ਸੋਚ ਜਿਹੜੀ ਉਹ ਝੂਠੀ ਹੋ ਜਾਂਦੀ ਹੈ। ਮਿਥਿਆ ਨੇਤਰ ਪਿਕਤ ਪਰਤਰਿਆ ਰੂਪਾਦ, ਮਿਥਿਆ ਰਸਨਾ ਭੋਜਨ ਅਨੁਸਵਾਦ। ਇਸ ਦੇ ਨੇਤਰ ਵੀ ਜਿਹੜੇ ਹਨ ਉਹ ਮਿਥਿਆ ਹੋ ਜਾਂਦੇ ਹਨ ਜੇ ਸੱਚ ਮਤ ਭਾਵ ਗੁਰਮਤਿ ਨੂੰ ਛੱਡ ਕੇ ਹੋਰ ਦੂਸਰੀਆਂ ਮੱਤਾਂ ਜਿਨ੍ਹਾਂ ਵਿੱਚ ਝੂਠ ਲਿਖਿਆ ਹੋਇਆ ਹੈ ਉਹਨਾਂ ਨੂੰ ਠੀਕ ਮੰਨਦਾ ਹੈ। ਉਸ ਦੇ ਨਾਲ ਇਸ ਦਾ ਜਿਹੜਾ ਅੰਦਰਲਾ ਨੇਤਰ ਹੈਗਾ ਉਸ ਨੂੰ ਸੂਤਕ ਲੱਗ ਜਾਂਦਾ ਹੈ। ਇਸੇ ਤਰ੍ਹਾਂ ਜੇ ਰਸਨਾ ਦੁਆਰਾ ਵੀ ਇਹ ਦੂਸਰੀਆਂ ਜਿਹੜੀਆਂ ਮੱਤਾਂ ਜਾਂ ਦੂਸਰਾ ਜਿਹੜਾ ਦੁਰਮਤ ਦਾ ਗਿਆਨ ਹੈਗਾ ਉਹ ਲੈਂਦਾ ਹੈ ਤਾਂ ਉਸ ਦੇ ਨਾਲ ਇਹਦੀ ਰਸਨਾ ਵੀ ਮਿਥਿਆ ਹੋ ਜਾਂਦੀ ਹੈ। ਰਸਨਾ ਦਾ ਭਾਵ ਇਸ ਦੀ ਜਿਹੜੀ ਆਤਮਾ ਹੈ ਉਸ ਨੂੰ ਸੂਤਕ ਲੱਗ ਜਾਂਦਾ ਹੈ। ਜਿਵੇਂ ਕਬੀਰ ਜੀ ਦਾ ਬਚਨ ਹੈ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਭਾਵ ਮੇਰੀ ਜਿਹੜੀ ਰਸਨਾ ਉੱਤੇ ਹੈ ਸਿਰਫ ਰਾਮ ਦਾ ਹੀ ਗਿਆਨ ਹੈ, ਭਾਵ ਬ੍ਰਹਮ ਗਿਆਨ ਹੈ। ਪਰ ਜੇ ਅਸੀਂ ਰਸਨਾ ਦੁਆਰਾ, ਆਪਣੀ ਅਕਲ ਦੁਆਰਾ ਝੂਠ ਦੇ ਬੋਲਣ ਵਿੱਚ ਹੀ ਸਵਾਦ ਲੈਂਦੇ ਹਾਂ ਤਾਂ ਇਸ ਦੇ ਨਾਲ ਜਿਹੜੀ ਰਸਨਾ ਉਹ ਝੂਠੀ ਹੋ ਜਾਂਦੀ ਹੈ, ਮਿਥਿਆ ਹੋ ਜਾਂਦੀ ਹੈ। ਮਿਥਿਆ ਚਰਨ ਪਰ ਵਿਕਾਰ ਕੋ ਧਾਵੈ, ਮਿਥਿਆ ਮਨ ਪਰ ਲੋਭ ਲਭਾਵੈ। ਇਸ ਦੇ ਚਰਨ ਭਾਵ ਇਸ ਦਾ ਜਿਹੜਾ ਅੰਦਰਲਾ ਗਿਆਨ ਹੈਗਾ ਉਹ ਵੀ ਮਿਥਿਆ ਹੋ ਜਾਂਦਾ ਜੇ ਵਿਕਾਰਾਂ ਦੇ ਪਿੱਛੇ ਲੱਗਦਾ ਹੈਗਾ, ਕਿਉਂਕਿ ਕਾਰ ਦਾ ਮਤਲਬ ਹੈ ਜਿਹੜੀ ਸੱਚੀ ਕਾਰ ਕਰਨੀ ਹੈ, ਵਿਕਾਰ ਦਾ ਮਤਲਬ ਹੈਗਾ ਝੂਠੇ ਕਾਮ ਕ੍ਰੋਧ ਲੋਭ ਮੋਹ ਅਹੰਕਾਰਾਂ ਦੇ ਵਿੱਚ ਫਸਿਆ ਰਹਿਣਾ ਹੈ, ਉਹਨਾਂ ਵੱਲ ਜ਼ਿਆਦਾ ਲਗਾਵ ਰੱਖਣਾ ਹੈ। ਮਿਥਿਆ ਮਨ ਪਰ ਲੋਭ ਲਭਾਵੈ। ਹੁਣ ਜੇ ਜਿਹੜਾ ਮਨ ਹੈਗਾ, ਮਨ ਝੂਠਾ ਜਮ ਜੋਹਿਆ ਔਗਣ ਚੱਲੇ ਨਾਲ, ਮਨ ਮੇ ਮਨ ਉਲਟੋ ਮਰੇ ਜੇ ਗੁਣ ਹੋਵੇ ਨਾਲ। ਹੁਣ ਜੇ ਤਾਂ ਮਨ ਇਹ ਝੂਠ ਦੇ ਪਿੱਛੇ, ਕਿਉਂਕਿ ਝੂਠਾ ਹੈਗਾ, ਇਹਨੂੰ ਮਾਇਆ ਨਾਲ ਮੋਹ ਹੈ, ਔਗਣ ਹੈਗੇ ਤਾਂ ਇਹ ਲੋਭ ਦੇ ਪਿੱਛੇ ਲਵਾਉਂਦਾ ਫਿਰਦਾ ਅਤੇ ਇਸ ਦੇ ਨਾਲ ਇਹ ਵੀ ਝੂਠਾ ਹੀ ਹੋ ਜਾਂਦਾ ਹੈ। ਪਰ ਜੇ ਇਹ ਆਪਣੇ ਵਿੱਚ ਗੁਣ ਪੈਦਾ ਕਰ ਲਵੇ, ਔਗਣਾਂ ਨੂੰ ਛੱਡ ਦੇਵੇ ਤਾਂ ਇਹ ਵੀ ਮਿਥਿਆ ਦੀ ਬਜਾਏ ਸੱਚਾ ਹੋ ਸਕਦਾ ਹੈ। ਮਿਥਿਆ ਤਨ ਨਹੀਂ ਪਰ ਉਪਕਾਰਾ, ਮਿਥਿਆ ਬਾਸ ਲੇਤ ਵਿਕਾਰਾ। ਜੇ ਇਸ ਦੇ ਹਿਰਦੇ ਵਿੱਚ ਉਪਕਾਰ ਕਰਨ ਦੀ ਇੱਛਾ ਨਹੀਂ ਹੈ ਤਾਂ ਇਸ ਦਾ ਜਿਹੜਾ ਹੈਗਾ ਹਿਰਦਾ ਇਹ ਵੀ ਮਿਥਿਆ ਝੂਠਾ ਹੋ ਜਾਂਦਾ ਹੈ। ਝੂਠਾ ਹੋਣ ਕਰਕੇ ਇਹਦਾ ਜਿਹੜਾ ਅੰਦਰਲਾ ਗਿਆਨ ਹੈਗਾ ਇਹ ਵੀ ਸਾਰਾ ਵਿਕਾਰਾਂ ਵਾਲਾ ਹੀ ਹੋਏਗਾ, ਕਿਉਂਕਿ ਜੇ ਪਰਉਪਕਾਰ ਨਹੀਂ ਤਾਂ ਫਿਰ ਵਿਕਾਰਾਂ ਦੀ ਵਾਸ਼ਨਾ ਲਏਗਾ, ਵਿਕਾਰਾਂ ਵਿੱਚ ਹੀ ਫਸੇਗਾ। ਬਿਨ ਬੂਝੇ ਮਿਥਿਆ ਸਭ ਭਏ, ਸਫਲ ਦੇ ਨਾਨਕ ਹਰ ਹਰ ਨਾਮ ਲਏ। ਭਾਵ ਜੇ ਇਹ ਗਿਆਨ ਨੂੰ, ਗੁਰਬਾਣੀ ਦੇ ਉਪਦੇਸ਼ ਨੂੰ ਬੁੱਝਦਾ ਨਹੀਂ ਹੈ ਤਾਂ ਸਾਰਾ ਕੁਝ ਜੋ ਵੀ ਇਹ ਕਰਦਾ ਹੈ ਸਭ ਮਿਥਿਆ ਹੀ ਹੈ, ਨਾਸ਼ਵੰਤ ਹੈ। ਸਫਲ ਦੇ ਤਾਂ ਹੋ ਸਕਦੀ ਹੈ, ਦੇਹ ਦਾ ਮਤਲਬ ਹੈ ਅੰਦਰਲੀ ਦੇਹੀ ਗੁਪਤ ਵਿਦੇਹੀ ਦਿਸੇ। ਜਿਹੜੀ ਗੁਪਤ ਦੇਹੀ ਹੈ ਉਹ ਸਫਲ ਹੋ ਸਕਦੀ ਹੈ ਜੇ ਇਹ ਹਰ ਦਾ ਗਿਆਨ ਭਾਵ ਬ੍ਰਹਮ ਗਿਆਨ, ਆਪਣੇ ਆਪੇ ਦਾ ਗਿਆਨ, ਆਤਮਾ ਦਾ ਗਿਆਨ ਲੈਂਦਾ ਹੈ। ਗੁਰਬਾਣੀ ਦਾ ਵਾਕ ਹੈ, ਬਾਣੀ ਸੁਰਤ ਨ ਬੁੱਝਣੀ, ਸ਼ਬਦ ਨ ਕਰੇ ਪ੍ਰਗਾਸ, ਹੁਣ ਆਪਣੇ ਅੰਦਰ ਸੁਧ ਨਹੀਂ, ਗੁਰ ਬਚਨ ਨ ਕਰੇ ਵਿਸਾਸ।
ਗਿਆਨੀਆਂ ਅੰਦਰ ਗੁਰ ਸ਼ਬਦ ਹੈ, ਨਿਤ ਹਰ ਲਿਵ ਸਦਾ ਵਿਗਾਸ। ਭਾਵ ਜੇ ਜਿਹੜੀ ਇਹਦਾ ਸੁਰਤੀ, ਇਹਦਾ ਧਿਆਨ ਹੈ, ਜੇ ਉਹ ਸ਼ਬਦ ਵਿੱਚ ਕਿਹਾ ਕੀ ਗਿਆ ਉਸਨੂੰ ਬੁੱਝਦਾ ਨਹੀਂ ਹੈ ਤੇ ਇਸ ਦੇ ਨਾਲ ਇਸ ਦੇ ਅੰਦਰ ਚਾਨਣ ਨਹੀਂ ਹੁੰਦਾ, ਕਿਉਂਕਿ ਉਹਨਾਂ ਦਾ ਹਿਰਦਾ ਸ਼ੁੱਧ ਨਾ ਹੋਣ ਕਰਕੇ ਉਹ ਸੱਚ ਤੇ ਵਿਸ਼ਵਾਸ ਨਹੀਂ ਕਰਦੇ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਗੁਰਵਾਕ ਨਿਰਮਲ ਸਾਦਾ ਚਾਨਣ, ਨਿਤ ਸਾਚ ਤੀਰਥ ਮਜਨਾ। ਭਾਵ ਜਿਹੜੇ ਗੁਰਬਾਣੀ ਦੇ ਵਾਕ ਹਨ, ਬਚਨ ਹਨ, ਇਹ ਨਿਰਮਲ ਹੈ ਤੇ ਸਦਾ ਹੀ ਚਾਨਣ ਕਰਨ ਵਾਲੇ ਹੈ ਤੇ ਮਨ ਨੂੰ ਇੱਥੇ ਹੀ ਮਾਂਜਿਆ ਜਾ ਸਕਦਾ ਜਾਂ ਧੋਤਾ ਜਾ ਸਕਦਾ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਵਾਕ ਹੈ, ਸੱਚ ਨਾ ਲਾਗੇ ਮੈਲ ਕਿਆ ਮਲ ਧੋਈਏ, ਗੁਣਾ ਹਾਰ ਪਰੋਈ ਕਿਸ ਕੋ ਰੋਈਏ। ਭਾਵ ਸੱਚ ਨੂੰ ਮੈਲ ਨਹੀਂ ਲੱਗਦੀ। ਇਹ ਤਾਂ ਸਾਰਾ ਕਿ ਝੂਠ ਨੂੰ ਧੋਣ ਵਿੱਚ ਮਦਦ ਕਰਦਾ ਹੈ ਤੇ ਇਹ ਦੱਸਦਾ ਹੈ ਕਿ ਸਾਨੂੰ ਜਿਹੜੇ ਹਾਰ ਹੈਗੇ ਉਹ ਗੁਣਾਂ ਦੇ ਪਰੋਣੇ ਚਾਹੀਦੇ ਹਨ ਤੇ ਜੇ ਆਪਾਂ ਗੁਣਾਂ ਨੂੰ ਅਪਣਾ ਲਵਾਂਗੇ ਤਾਂ ਸਾਨੂੰ ਅੱਗੇ ਜਾ ਕੇ ਪਛਤਾਵਾ ਕਰਨ ਦੀ ਲੋੜ ਨਹੀਂ ਪਵੇਗੀ। ਬਿਰਤੀ ਸਾਖਤ ਕੀ ਆਰਜਾ, ਸਾਚ ਬਿਨਾ ਕਹਿ ਹੋਵਤ ਸੂਚਾ। ਭਾਵ ਸਾਖਤ ਦੀ ਜਿਹੜੀ ਆਰਜਾ ਉਹ ਬਿਰਤੀ ਹੁੰਦੀ ਹੈ, ਕਿਉਂਕਿ ਗੁਰਬਾਣੀ ਵਿੱਚ ਸਾਖਤ ਜੋ ਕਿਸ ਨੂੰ ਕਹਿੰਦੇ ਹਨ, ਜਿਹੜਾ ਹੁਕਮ ਵਿੱਚ ਨਹੀਂ ਚੱਲਦਾ ਉਸ ਨੂੰ ਸਾਖਤ ਕਿਹਾ ਗਿਆ ਹੈ, ਜਿਹੜਾ ਹੁਕਮ ਵਿੱਚ ਚੱਲਦਾ ਉਸ ਨੂੰ ਗੁਰਮੁਖ ਕਿਹਾ ਗਿਆ ਹੈ। ਹੁਣ ਇੱਥੇ ਸਾਖਤ ਦੀ ਆਰਜਾ ਬਿਰਤੀ ਇਸ ਕਰਕੇ ਹੈ ਕਿ ਜਿਹੜਾ ਸੱਚ ਦਾ ਗਿਆਨ ਲੈਂਦਾ ਨਹੀਂ ਹੈ, ਝੂਠ ਪਿੱਛੇ ਭੱਜਦਾ ਰਹਿੰਦਾ ਹੈ। ਇਸ ਕਰਕੇ ਗੁਰਬਾਣੀ ਦਾ ਵਾਕ ਹੈ, ਸਾਖਤ ਨਰ ਸਤਿਗੁਰ ਨਹੀਂ ਕੀਆ, ਤੇ ਬੇਮੁਖ ਹਰ ਭਰਮ ਆਵੇ ਗੋ। ਭਾਵ ਜਿਹੜਾ ਸਾਖਤ ਨਰ ਉਹ ਸਤਿਗੁਰ ਸੱਚੇ ਗਿਆਨ ਨੇ ਨਹੀਂ ਕੀਤਾ, ਝੂਠ ਦੇ ਗਿਆਨ ਨਾਲ ਹੋਇਆ। ਭਾਵ ਆਪਣੀ ਮਨ ਦੀ ਮਰਜ਼ੀ ਪਿੱਛੇ ਲੱਗਣ ਹੋਇਆ ਹੈ। ਹਰ ਤੋਂ ਬੇਮੁਖ ਹੋਣ ਕਰਕੇ ਭਰਮ ਵਿੱਚ ਭੱਜਿਆ ਫਿਰਦਾ ਹੈ, ਜਨਮ ਮਰਨ ਵਿੱਚ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਹਰ ਵਿਸਰਤ ਸਦਾ ਖੁਆਰੀ। ਹੁਣ ਲੋਭ ਲਹਿਰ ਸਵਾਨ ਕੀ ਸੰਗਤੀ ਵੀ ਕਮਾਇਆ ਕਰੰਗ ਲਗਾਵੇਗੋ, ਕਿਉਂਕਿ ਉਹਦੇ ਅੰਦਰ ਲੋਭ ਲਹਿਰ ਹੈ। ਕੁੱਤੇ ਵਾਂਗੂ ਉਹ ਮਾਇਆ ਦੇ ਪਿੱਛੇ, ਜਿਵੇਂ ਕੁੱਤਾ ਹੱਡੀ ਪਿੱਛੇ ਜਾਂ ਕਰੰਗ ਪਿੱਛੇ ਭੱਜਿਆ ਫਿਰਦਾ, ਇਸੇ ਤਰ੍ਹਾਂ ਉਹ ਮਾਇਆ ਦੀਆਂ ਇੱਛਾਵਾਂ ਪਿੱਛੇ ਭੱਜਿਆ ਫਿਰਦਾ ਹੈ। ਇਸ ਕਰਕੇ ਉਸਦੀ ਜਿਹੜੀ ਆਰਜਾ ਉਹ ਬਿਰਥੀ ਹੈਗੀ ਆ, ਕਿਉਂਕਿ ਸੱਚ ਤੋਂ ਬਗੈਰ ਕੋਈ ਚੀਜ਼ ਸੁੱਚੀ ਜਾਂ ਸੁੱਚੀ ਨਹੀਂ ਹੋ ਸਕਦੀ, ਨਾ ਕੁਛ ਸੁੱਚਾ ਹੋ ਸਕਦਾ। ਇਸ ਕਰਕੇ ਉਹਦੀ ਜਿਹੜਾ ਜੋ ਵੀ ਕੁਛ ਕਰਦਾ ਹੈਗਾ ਉਹਦੇ ਨਾਲ ਜਾਣ ਵਾਲਾ ਨਾ ਹੋਣ ਕਰਕੇ ਉਸਦੀ ਆਰਜਾ ਜਿਹੜੀ ਹੈਗੀ ਉਹ ਬਿਰਥੀ ਹੈ। ਬਿਰਤਾ ਨਾਮ ਬਿਨਾ ਤਨ ਅੰਧ, ਮੁੱਖ ਆਵਤ ਤਾਕੈ ਦੁਰਗੰਧ। ਭਾਵ ਉਸਦੇ ਅੰਦਰ ਨਾਮ ਸੱਚ ਦਾ ਗਿਆਨ ਨਾ ਹੋਣ ਕਰਕੇ ਉਸਦਾ ਜਿਹੜਾ ਹਿਰਦਾ ਵੀ ਅੰਨਾ ਹੈ, ਉਹ ਕਿਉਂਕਿ ਉਸਦੇ ਅੰਦਰ ਅਗਿਆਨਤਾ ਹੈਗੀ। ਇਸ ਕਰਕੇ ਇਹ ਵੀ ਉਹਦਾ ਤਾਂ ਬਿਰਥਾ ਹੀ ਜਾਂਦਾ ਹੈ। ਮੁੱਖ ਆਵਤ ਆ ਕੇ ਦੁਰਗੰਧ, ਭਾਵ ਉਸਦੇ ਜਿਹੜੇ ਮੁੱਖ ਵਿੱਚੋਂ ਜਦੋਂ ਕੁਛ ਬੋਲੇਗਾ ਤਾਂ ਉਹ ਮਾਇਆ ਦੇ ਗਿਆਨ ਦੀ ਹੀ ਗੱਲ ਕਰੇਗਾ। ਇਸ ਕਰਕੇ ਉਸਦੇ ਮੂੰਹ ਵਿੱਚੋਂ ਦੁਰਗੰਧ ਆਉਂਦੀ ਹੈ। ਬਿਨ ਸਿਮਰਨ ਦਿਨ ਰੈਨ ਬਿਰਥਾ ਬਿਹਾਏ, ਮੇਘ ਬਿਨਾ ਜਿਉ ਖੇਤੀ ਜਾਏ। ਭਾਵ ਜੇ ਆਪਾਂ ਪਰਮੇਸ਼ਰ ਦੇ ਹੁਕਮ ਵਿੱਚ ਨਹੀਂ ਚੱਲਦੇ, ਜਿਹੜਾ ਦਿਨ ਰਹਿਣਾ ਸਾਡਾ ਉਹ ਆਪਣਾ ਬਿਰਥਾ ਜਾਂਦਾ ਹੈ। ਜਿਸ ਤਰ੍ਹਾਂ ਖੇਤੀ ਜਿਹੜੀ ਹੈਗੀ ਆ, ਜੇ ਬਾਰਿਸ਼ ਨਹੀਂ ਹੁੰਦੀ ਤਾਂ ਖੇਤੀ ਜਿਹੜੀ ਹੈਗੀ ਆ ਉਹ ਕਾਮਯਾਬ ਨਹੀਂ ਹੁੰਦੀ। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ, ਜਿਉ ਕਿਰਪਨ ਕੇ ਨਰਾਰਥ ਧਾਮ। ਭਾਵ ਗੋਬਿੰਦ ਭਜਨ ਸੱਚ ਦੇ ਗਿਆਨ ਤੋਂ ਬਗੈਰ ਜਿਹੜੇ ਆ ਸਾਰੇ ਕੰਮ ਬਿਰਥੇ ਹੈਗੇ ਆ। ਜਿਸ ਤਰ੍ਹਾਂ ਜਿਹੜਾ ਕਿਰਪਨ ਹੈਗਾ, ਭਾਵ ਉਸ ਦੇ ਕੋਲ ਜਿਹੜਾ ਗਿਆਨ ਹੁੰਦਾ ਹੈਗਾ ਉਹ ਸੰਸਾਰੀ ਹੋਣ ਕਰਕੇ ਜਿਹੜੇ ਗੁਰਮੁਖ ਹੁੰਦੇ ਉਹਨਾਂ ਦੇ ਕੰਮ ਆਉਣ ਵਾਲਾ ਨਹੀਂ, ਜਾਂ ਜਿਹੜੇ ਜਿਗਿਆਸੂ ਸੱਚ ਨੂੰ ਸਮਝਣ ਵਾਲੇ ਹਨ ਉਹਨਾਂ ਦੇ ਕੰਮ ਆਉਣ ਵਾਲਾ ਨਹੀਂ। ਇਸ ਕਰਕੇ ਉਹਦਾ ਜਿਹੜਾ ਨਿਰਅਰਥ ਦਾਮ, ਭਾਵ ਉਸਦਾ ਜਿਹੜਾ ਹੈਗਾ ਗਿਆਨ ਹੈਗਾ ਉਹ ਭਗਤਾਂ ਦੇ ਲਈ ਉਹ ਨਿਰਾਰਥ ਹੈਗਾ। ਧਨ ਧਨ ਤੇ ਜਨ ਜੇ ਘਟ ਬਸਿਓ ਹਰ ਨਾਉ, ਨਾਨਕ ਤਾਕੈ ਬਲ ਬਲ ਜਾਓ। ਹੁਣ ਇੱਥੇ ਨਾਨਕ ਜੀ ਕਹਿੰਦੇ ਹਨ ਕਿ ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ ਹਨ। ਉਹ ਧਨ ਹਨ ਜਿਨ੍ਹਾਂ ਦੇ ਹਿਰਦੇ ਵਿੱਚ ਸੱਚ ਦਾ ਗਿਆਨ ਹੈ, ਸ਼ਬਦ ਗੁਰੂ ਪ੍ਰਗਟ ਹੈ, ਅਤੇ ਅਸੀਂ ਉਹਨਾਂ ਤੋਂ ਬਲਾਰ ਜਾਂਦੇ ਹਾਂ। ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵਤ। ਭਾਵ ਜਿਨ੍ਹਾਂ ਦੀ ਜਿਹੜੀ ਰਹਿਤ, ਭਾਵ ਗੱਲਾਂ ਹੋਰ ਕਰਦੇ ਹਨ ਪਰ ਉਹ ਉਹਨਾਂ ਨੂੰ ਕਮਾਉਂਦੇ ਨਹੀਂ ਹਨ, ਭਾਵ ਦਿਖਾਵਾ ਕਰਦੇ ਹਨ। ਫਿਰ ਉਹਨਾਂ ਦਾ ਕੀ ਹਾਲ ਹੈ ਕਿ ਮਨ ਨਹੀਂ ਪ੍ਰੀਤ, ਉਹਨਾਂ ਦੇ ਅੰਦਰ ਤਾਂ ਪ੍ਰੀਤ ਹੁੰਦੀ ਨਹੀਂ, ਪਰ ਮੂੰਹ ਤੋਂ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਹਨ ਕਿ ਅਸੀਂ ਤਾਂ ਬੜੇ ਰੱਬ ਨੂੰ ਮੰਨਦੇ ਹਾਂ। ਜਿਵੇਂ ਆਪਾਂ ਸਾਰੇ ਹੀ ਕਹਿ ਦਿੰਦੇ ਕਿ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਪਰ ਜੇ ਪੁੱਛਿਆ ਜਾਵੇ ਕਿ ਕਿਹੜੀ ਗੱਲ ਮੰਨੀ ਹੈ ਅੱਜ ਤੱਕ,
ਤਾਂ ਫਿਰ ਇੱਕ ਵੀ ਗੱਲ ਉਹਨਾਂ ਦੇ ਕੋਲ ਨਹੀਂ ਆਉਂਦੀ ਹੈ। ਇਸ ਤਰ੍ਹਾਂ ਉਹ ਅੰਦਰ ਤਾਂ ਪ੍ਰੀਤ ਨਹੀਂ, ਪਰ ਮੂੰਹ ਦੇ ਵਿੱਚੋਂ ਗੱਲਾਂ ਕਰਦੇ ਹਨ ਕਿ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਹੋਰ ਕਿਸੇ ਚੀਜ਼ ਨੂੰ ਨਹੀਂ ਮੰਨਦੇ। ਜਾਣਨਹਾਰ ਪ੍ਰਭੂ ਪ੍ਰਵੀਨ, ਬਾਰ ਭੇਖ ਨਾ ਕਾਹੂ ਪੀਨ। ਹੁਣ ਜਿਹੜਾ ਪ੍ਰਭੂ ਪ੍ਰਵੀਨ ਹੈਗਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰ ਕੀ ਬੀਨ, ਪੀਰ ਪਛਾਣਤ, ਉਹ ਤਾਂ ਜਾਣਨਹਾਰ ਹੈ। ਉਹ ਤੋਂ ਕੀ ਛਪਾ ਸਕਦੇ ਹਨ। ਉਹ ਬਾਹਰੀ ਭੇਖ ਨਾਲ ਜੇ ਕੋਈ ਧਾਰਮਿਕ ਭੇਖ ਪਾ ਲਵੇ ਜਾਂ ਹੋਰ ਕੋਈ ਵੀ ਮਾਇਆ ਦੇ ਦਾਨ ਪੁੰਨ ਕਰੇ ਤੇ ਉਹਦੇ ਨਾਲ ਕਹੇ ਭੇਜ ਜਾਵੇ ਤਾਂ ਸਾਡੇ ਤੇ ਖੁਸ਼ ਹੋਵੇ, ਤਾਂ ਇਹ ਨਹੀਂ ਹੋ ਸਕਦਾ, ਕਿਉਂਕਿ ਉਹ ਤਾਂ ਜਾਣਨਹਾਰ ਹੈ। ਘਟ ਘਟ ਕੇ ਅੰਤਰ ਕੀ ਜਾਣਤ ਹੈਗਾ। ਅਪਰ ਉਪਦੇਸੇ ਆਪ ਨਾ ਕਰੈ, ਆਵਤ ਜਾਵਤ ਜਨਮੇ ਮਰੇ। ਭਾਵ ਦੂਸਰਿਆਂ ਨੂੰ ਉਪਦੇਸ਼ ਕਰੇ ਪਰ ਆਪਣੇ ਤੇ ਅਮਲ ਨਾ ਕਰੇ। ਭਾਵ ਆਪ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਉਸ ਤੇ ਚੱਲੇ ਨਾ ਤੇ ਦੂਸਰਿਆਂ ਨੂੰ ਬੜਾ ਗੁਰਬਾਣੀ ਦੀਆਂ ਗੱਲਾਂ ਸੁਣਾਵੇ। ਇਸ ਦੇ ਨਾਲ ਕੀ ਹੋਊਗਾ, ਉਹ ਆਉਂਦਾ ਜਾਂਦਾ ਰਹੂਗਾ ਤੇ ਜੰਮਦਾ ਮਰਦਾ ਰਹੇਗਾ। ਜਿਸ ਕੇ ਅੰਤਰ ਬਸੇ ਨਿਰੰਕਾਰ, ਤਿਸਕੀ ਸੀਖ ਧਰੇ ਸੰਸਾਰ। ਹੁਣ ਅੱਗੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਸ ਦੇ ਅੰਦਰ ਨਿਰੰਕਾਰ ਜਿਹੜਾ ਵਸ ਜਾਵੇ, ਭਾਵ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨ ਕੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ, ਇਹ ਸਾਰੀਆਂ ਸ਼ਰਤਾਂ ਪੂਰੀਆਂ ਕਰ ਲਵੇ ਤਾਂ ਉਸ ਦੇ ਅੰਦਰ ਸੱਚ ਦਾ ਵਾਸਾ ਹੋ ਜਾਂਦਾ ਹੈ। ਤਿਸਕੀ ਸੀਖ ਧਰੇ ਸੰਸਾਰ, ਉਸ ਦੀ ਸਿੱਖਿਆ ਨਾਲ ਜਿਹੜਾ ਸੰਸਾਰ ਤਰ ਸਕਦਾ ਹੈ। ਜਿਵੇਂ ਇੱਕ ਗੁਰਬਾਣੀ ਦਾ ਵਾਕ ਹੈ, ਜਿਉ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਵਾਓ। ਭਾਵ ਜੇ ਬੋਲਣ ਵਿੱਚ ਸੱਚ ਹੋਏਗਾ ਤਾਂ ਉਹਨੂੰ ਲੋਕ ਮੰਨੂਗੇ, ਭਾਵ ਸੰਗਤ ਮੰਨੂਗੀ। ਜਿਸ ਨੂੰ ਇਸ ਦੀ ਲੋੜ ਉਹ ਮੰਨੇਗਾ ਤੇ ਉਸ ਦੀ ਸਿੱਖਿਆ ਨਾਲ ਤਰ ਜਾਊਗਾ। ਪਰ ਜੇ ਅੰਦਰ ਸੱਚ ਨਹੀਂ ਹੈਗਾ ਤਾਂ ਉਹਦਾ ਕੋਈ ਬਹੁਤਾ ਫਾਇਦਾ ਨਹੀਂ, ਉਹ ਤਾਂ ਮੂੰਹ ਕਾ ਕਹਿਆ ਵਾਓ ਹੋਇਆ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਨਾਨਕ ਹੁਨ ਜਨ ਚਰਨ ਪ੍ਰਾਤਾ। ਹੁਣ ਤੇ ਸ਼ਬਦ ਭਾਨੇ ਦਾ ਮਤਲਬ ਭੰਨਣਾ ਹੈ, ਜਿਵੇਂ ਕਿ ਭੰਨੀ ਘੜੀ ਸਵੰਨ ਵੀ ਟੁੱਟੀ ਨਾਗਰ ਲੱਜ। ਹੁਣ ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਨ੍ਹਾਂ ਨੂੰ ਤੂੰ ਭੰਨਿਆ ਹੈ, ਜਿਨ੍ਹਾਂ ਦੀ ਬੁੱਧੀ ਤੂੰ ਚੇਂਜ ਕੀਤੀ ਹੈ, ਜਿਵੇਂ ਕਿ ਕਬੀਰ ਜੀ ਦਾ ਵਚਨ ਹੈ, ਕਹੋ ਕਬੀਰ ਬੁੱਧ ਹਰ ਲੈ ਮੇਰੀ, ਬੁੱਧ ਬਦਲੀ ਸਿੱਧ ਪਾਈ। ਹੁਣ ਜਿਨ੍ਹਾਂ ਨੂੰ ਤੂੰ ਆਪਣੀ ਮੱਤ ਦਿੱਤੀ ਹੈਗੀ ਆ, ਉਹਨਾਂ ਨੇ ਜਿਹੜੀ ਪਹਿਲੀ ਮੱਤ ਛੱਡ ਕੇ ਤੇ ਸੱਚ ਦੀ ਭਾਵ ਗੁਰਮਤਿ ਦਾ ਉਪਦੇਸ਼ ਲਿਆ ਹੈ, ਉਹਨਾਂ ਨੇ ਤੈਨੂੰ ਜਾਣਿਆ ਹੈ ਜਾਂ ਉਹ ਤੇਰੇ ਹੁਕਮ ਵਿੱਚ ਚੱਲਦੇ ਹਨ। ਨਾਨਕ ਹੁਨ ਜਨ ਚਰਨ ਪ੍ਰਾਤਾ। ਨਾਨਕ ਜੀ ਕਹਿੰਦੇ ਹਨ ਕਿ ਮੈਂ ਇਹੋ ਜਿਹੇ ਜਨਾਂ ਦੇ ਪਿੱਛੇ ਉਹਨਾਂ ਦੇ ਜਿਹੜੇ ਦੱਸੇ ਹੋਏ ਕਦਮ ਹਨ ਜਾਂ ਉਹਨਾਂ ਦਾ ਦੱਸਿਆ ਹੋਇਆ ਗਿਆਨ ਹੈ, ਮੈਂ ਵੀ ਉਹਨਾਂ ਦੇ ਪਿੱਛੇ ਚੱਲਦਾ ਹਾਂ। ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੈ, ਆਪਣਾ ਕੀਆ ਆਪੇ ਮਾਨੇ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗੈ ਕੀਚੇ ਅਰਦਾਸ। ਇੱਕ ਪਾਸੇ ਤਾਂ ਆਪਾਂ ਕਹੀ ਜਾਂਦੇ ਹਾਂ ਕਿ ਪਰਮੇਸ਼ਰ ਸਭ ਕੁਝ ਜਾਣਦਾ ਹੈ, ਦੂਸਰੇ ਪਾਸੇ ਆਪਾਂ ਬੇਨਤੀਆਂ ਕਰੀ ਜਾਂਦੇ ਹਾਂ। ਇਸ ਦਾ ਮਤਲਬ ਇਹ ਆਪਾ ਵਿਰੋਧਾ ਦੋਨੇ ਗੱਲਾਂ ਹਨ, ਆਪਾ ਵਿਰੋਧੀ, ਕਿਉਂਕਿ ਇਹਦਾ ਮਤਲਬ ਆਪਾਂ ਬਾਣੀ ਨੂੰ ਸੱਚ ਨਹੀਂ ਮੰਨਦੇ ਅਤੇ ਇਸ ਕਰਕੇ ਆਪਣੇ ਹਿਸਾਬ ਨਾਲ ਔਡਰ ਕਰੀ ਜਾਂਦੇ ਆ ਕਿ ਸਾਡਾ ਆਹ ਕਰਦੇ, ਸਾਡਾ ਆਹ ਕਰਦੇ। ਇਸ ਕਰਕੇ ਆਪੇ ਹੀ ਆਪਾਂ ਕਰਮ ਕਾਂਡ ਕਰ ਕਰਕੇ ਉਹਨਾਂ ਦੇ ਰਿਜ਼ਲਟ ਵੀ ਕੱਢੇ ਜਾਂਦੇ ਤਾਂ ਉਹਨਾਂ ਨੂੰ ਠੀਕ ਮੰਨੀ ਜਾਂਦੇ ਆ। ਜਿਵੇਂ ਕਿ ਅੱਜ ਕੱਲ੍ਹ ਤੁਸੀਂ ਦੇਖਿਆ, ਕੋਈ ਕਹਿੰਦਾ ਜੀ ਕਿ ਆਹ ਪਾਠ ਦਾ ਆਹ ਸ਼ਬਦ ਦਾ ਪਾਠ ਕਰਨ ਨਾਲ ਆਹ ਹੋ ਜਾਂਦਾ ਹੈ, ਇੰਨੇ ਪਾਠ ਕਰਨ ਨਾਲ ਇਹ ਹੋ ਜਾਂਦਾ ਹੈ। ਇਸ ਦਾ ਮਤਲਬ ਬਾਕੀ ਦੇ ਸ਼ਬਦ ਜਿਹੜੇ ਉਹਨਾਂ ਵਿੱਚ ਸ਼ਕਤੀ ਨਹੀਂ ਹੈਗੀ, ਉਹਨਾਂ ਵਿੱਚ ਕਰਾਮਾਤ ਨਹੀਂ ਹੈਗੀ। ਇਹ ਸਭ ਮਨ ਦੀਆਂ ਮੱਤਾਂ ਹਨ, ਆਪੋ ਆਪਣਾ ਜਿਹੜਾ ਹੈਗਾ। ਜਿਵੇਂ ਕਿ ਚੌਪਈ ਸਾਹਿਬ ਵਿੱਚ ਵਾਕ ਹੈ, ਆਪ ਆਪਣੀ ਬੁੱਧ ਹੈ ਜੇਤੀ ਬਾਨਰ ਭਿੰਨ ਭਿੰਨ ਤੋਏ ਤੇਤੀ। ਆਪੇ ਆਪ ਕਰਤ ਨਵੇਰਾ, ਕਿਸੇ ਦੂਰ ਜਨਾਵਤ ਕਿਸੇ ਬਜਾਵਤ ਨੇਰਾ। ਹੁਣ ਇਹ ਆਪਣੇ ਆਪ ਨਿਵੇੜਾ ਵੀ ਕਰੀ ਜਾਂਦੇ ਹਨ। ਅਤੇ ਜਿਵੇਂ ਜਿਵੇਂ ਕੋਈ ਗੁਰਬਾਣੀ ਨੂੰ ਵਿੱਚ ਵਿਸ਼ਵਾਸ ਰੱਖਦਾ ਹੈ, ਸੱਚੀ ਮੰਨਦਾ ਹੈ, ਉਹਦੇ ਹਿਸਾਬ ਨਾਲ ਉਹ ਉਸ ਨੂੰ ਗੁਰਬਾਣੀ ਦੀ ਸਮਝ ਆਉਂਦੀ ਹੈ ਅਤੇ ਉਸ ਨੂੰ ਨੇੜੇ ਲੱਗਦਾ ਹੈ। ਅਤੇ ਜਿਸ ਨੂੰ ਨਹੀਂ ਲੱਗਦੀ ਉਹਨੂੰ ਲੱਗਦਾ ਕਿ ਦੂਰ ਹੈ, ਅਤੇ ਉਹ ਆਪਣੇ ਹਿਸਾਬ ਨਾਲ ਉਹਦੇ ਅਰਥ ਕਰੀ ਜਾਂਦਾ ਹੈ। ਉਪਾਵ ਸਿਆਣਪ ਸਗਲ ਤੇ ਰਹਿਤ, ਸਭ ਕੁਛ ਜਾਣੇ ਆਤਮ ਕੀ ਰਹਿਤ। ਹੁਣ ਜਿੰਨੇ ਵੀ ਆਪਾਂ ਉਪਾਵ ਹਨ, ਜਿਹੜੇ ਕੋਈ ਚੁਪਹਿਰਾ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ ਹੈਗਾ। ਇੱਕ ਪਾਸੇ ਤਾਂ ਆਪਾਂ ਪੜ੍ਹਦੇ ਹਾਂ ਸਾਧ ਸਾਧ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ।
ਵੀ ਸਾਸ ਹਰੇਕ ਸਵਾਸ ਦੇ ਨਾਲ ਉਹਨੂੰ ਚੇਤੇ ਕਰਨਾ ਚਾਹੀਦਾ ਹੈ, ਸਿਮਰਨਾ ਚਾਹੀਦਾ ਹੈ। ਜਿਵੇਂ ਹਰੇਕ ਗ੍ਰਾਹੀ ਦੇ ਨਾਲ ਭੋਜਨ ਖਾਂਦੇ ਤਾਂ ਉਹਦੇ 'ਚੋਂ ਐਨਰਜੀ ਮਿਲਦੀ ਹੈ, ਇਸੇ ਤਰ੍ਹਾਂ ਆਪਾਂ ਹਰੇਕ ਸ਼ਬਦ ਦੀ ਵਿਚਾਰ ਕਰਦੇ ਹਾਂ ਤਾਂ ਉਹਦੇ ਵਿੱਚੋਂ ਗਿਆਨ ਮਿਲਣਾ ਚਾਹੀਦਾ ਹੈ। ਜੇ ਗਿਆਨ ਨਹੀਂ ਮਿਲਦਾ ਅਤੇ ਜਿਹੜੇ ਆਪਣੀਆਂ ਉਪਾਵਾਂ ਸਿਆਣਪਾਂ ਇਹ ਸਾਰੀਆਂ ਜਿਹੜੀਆਂ ਕਿਸੇ ਕੰਮ ਦੀਆਂ ਨਹੀਂ ਆ, ਕਿਉਂਕਿ ਗੁਰਬਾਣੀ ਤਾਂ ਆਤਮ ਕੀ ਰਹਿਤ ਦੀ ਗੱਲ ਕਰਦੀ ਹੈ। ਕਿਉਂਕਿ ਗੁਰਬਾਣੀ ਦਾ ਵਾਕ ਹੈ, ਸਭ ਕੋ ਨੀਚ ਆਤਮ ਕਰ ਜਾਣੋ ਮਨ ਮੈਂ ਇਹ ਸੁਖ ਧਾਰੋ। ਭਾਵ ਜੇ ਕਿਸੇ ਦੀ ਆਤਮਾ ਵਿੱਚ ਅਗਿਆਨਤਾ ਹੈ, ਉਹਦੇ ਕਰਕੇ ਉਹ ਭਰਮ ਵਿੱਚ ਫਸਿਆ ਹੋਇਆ ਹੈ ਅਤੇ ਇਸ ਕਰਕੇ ਉਹ ਇਸ ਤਰ੍ਹਾਂ ਉਪਾਵਾਂ ਸਿਆਣਪਾਂ ਦੇ ਨਾਲ ਨਵੀਆਂ ਕਾਢਾਂ ਕੱਢਦਾ ਹੈ, ਨਵੀਆਂ ਜੁਗਤੀਆਂ ਦੱਸਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ ਨਿਵਲ ਭੰਗਮ ਸਾਧੇ ਪੰਜ ਜਨਾ ਸਿਓ ਸੰਗ ਨਾ ਛੁਟਕਿਓ ਅਦਿਕ ਔਂਬੁਧੀ ਬਾਧੇ। ਪਿਆਰੇ ਇਨ ਬਿਦ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾਂ ਹਾਰ ਭਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕਾ। ਹੁਣ ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਪਾਠ ਪੜ੍ਹਨ ਦੇ ਨਾਲ ਔਰ ਵੇਦਾਂ ਦੀ ਵਿਚਾਰਾਂ ਦੇ ਨਾਲ ਨਿਉਲੀ ਕਰਮ ਕਰਨ ਦੇ ਨਾਲ ਅਨੇਕਾਂ ਤਰ੍ਹਾਂ ਦੇ ਜਿਹੜੇ ਕਰਮ ਕਾਂਡ ਆ, ਇਹਦੇ ਨਾਲ ਪੰਜ ਜਨਾਂ ਤੋਂ ਜਿਹੜੇ ਪੰਜ ਵਿਕਾਰ ਹਨ ਉਹਨਾਂ ਤੋਂ ਸੰਗ ਨਹੀਂ ਛੁਟਕਦਾ, ਸਗੋਂ ਕਿ ਹੋਰ ਹੰਕਾਰ ਵੱਧ ਜਾਂਦਾ ਹੈ, ਕਿਉਂਕਿ ਇਸ ਨੂੰ ਲੱਗਦਾ ਕਿ ਮੈਂ ਧਰਮ ਦੇ ਕਰਮ ਕਰਦਾ ਹਾਂ। ਸਤਿਗੁਰੂ ਜੀ ਵਿਖਿਆਨ ਕਰਦੇ ਹਨ ਕਿ ਪਿਆਰੇ ਇਨ ਬਿਦ ਮਿਲਣ ਨਾ ਜਾਈ। ਇਸ ਤਰੀਕੇ ਨਾਲ ਜਿਹੜਾ ਸੱਚ ਨੂੰ ਸਮਝਿਆ ਨਹੀਂ ਜਾ ਸਕਦਾ ਅਤੇ ਅਸੀਂ ਵੀ ਇਹ ਸਾਰੇ ਕੁਝ ਕਰਕੇ ਦੇਖਿਆ ਹੈ ਅਤੇ ਸਾਨੂੰ ਇਹੋ ਹੀ ਸਮਝ ਆਈ ਹੈ ਕਿ ਹਾਰ ਭਰਿਓ ਸੁਆਮੀ ਕੇ ਦੁਆਰੇ, ਕਿ ਸਾਨੂੰ ਜਿਹੜਾ ਹੁਕਮ ਦੇ ਵਿੱਚ ਜਾਂ ਹੁਕਮ ਨੂੰ ਸਮਝਣ ਦੇ ਵਿੱਚ ਆਪਣਾ ਧਿਆਨ ਲਾਉਣਾ ਚਾਹੀਦਾ ਹੈ, ਤਾਂ ਕਿ ਉਸ ਅੱਗੇ ਬੇਨਤੀ ਕਰਨੀ ਚਾਹੀਦੀ ਪਰਮੇਸ਼ਰ ਅੱਗੇ ਕਿ ਸਾਨੂੰ ਵਿਵੇਕ ਬੁੱਧੀ ਬਖਸ਼, ਜਿਹਦੇ ਨਾਲ ਅਸੀਂ ਗੁਰਬਾਣੀ ਨੂੰ ਸਮਝ ਸਕੀਏ ਕਿਹਾ ਕੀ ਗਿਆ ਹੈ ਅਤੇ ਫਿਰ ਉਸ ਅਨੁਸਾਰ ਚੱਲ ਸਕੀਏ। ਪਰ ਜਿਹੜੇ ਹੋਰ ਦੂਸਰੇ ਕਰਮ ਕਾਂਡ ਕਰਦੇ ਹਾਂ ਉਹਦੇ ਨਾਲ ਤਾਂ ਹੰਕਾਰ ਹੀ ਪੈਦਾ ਹੁੰਦਾ ਹੈ। ਜਿਵੇਂ ਕਿ ਦਸਮ ਗ੍ਰੰਥ ਵਿੱਚ ਵੀ ਗੁਰਵਾਕ ਹੈ, ਜਮੀ ਜਮਾ ਕੇ ਵਿਕੇ ਸਦੀਵ ਕਰਮ ਭਰਮ ਹੈ। ਭਾਵ ਸੰਸਾਰ ਵਿੱਚ ਜਿੰਨੇ ਵੀ ਸਾਰੇ ਧਰਮ ਦੇ ਕਰਮ ਹਨ ਉਹ ਭਰਮ ਹੈ। ਭਰਮ ਕਿਸ ਕਰਕੇ ਹੈ? ਕਿਉਂਕਿ ਗੁਰਬਾਣੀ ਦਾ ਵਾਕ ਹੈ, ਹਰ ਜੀਉ ਭਾਵੈ ਸੋਈ ਜੀਉ ਕਰਨ, ਕਿ ਜੋ ਹੁਕਮ ਨੂੰ ਪਾਉਂਦਾ ਉਹੀ ਹੁੰਦਾ ਹੈ, ਪਰ ਇਹ ਅਗਿਆਨਤਾ ਕਰਕੇ ਮੰਨਦਾ ਹੈ ਮੈਂ ਕੁਛ ਕਰਤਾ। ਇਸੇ ਲਈ ਗੁਰਬਾਣੀ ਵਿੱਚ ਇੱਕ ਹੋਰ ਗੁਰਵਾਕ ਹੈ, ਜਬ ਜਾਣੇ ਮੈਂ ਕਿਛ ਕਰਤਾ ਤਬ ਲਗ ਗਰਭ ਜੋਨ ਮੈਂ ਫਿਰਤਾ। ਕਿਉਂਕਿ ਜਿੰਨਾ ਚਿਰ ਮੰਨਦਾ ਕਿ ਮੈਂ ਕੁਛ ਕਰਦਾ ਹਾਂ, ਉਨਾ ਚਿਰ ਇਹ ਜਨਮ ਮਰਨ ਦੇ ਚੱਕਰ ਵਿੱਚ ਫਸਿਆ ਰਹਿੰਦਾ ਹੈ। ਜਿਸ ਭਾਵ ਹੈ ਤਿਸ ਲਾਏ ਲੜ ਲਾਏ ਥਾਨ ਤਨੰਤਰ ਰਿਹਾ ਸਮਾਏ। ਪਰਮੇਸ਼ਰ ਤਾਂ ਹਰ ਜਗ੍ਹਾ ਸਮਾਇਆ ਹੋਇਆ ਹੈ, ਸਰਬ ਵਿਆਪਕ ਹੈ ਅਤੇ ਜਿਸ ਨੂੰ ਜਿਹੜਾ ਉਸਨੂੰ ਚੰਗਾ ਲੱਗਦਾ ਹੈ ਉਸਨੂੰ ਆਪਣੇ ਲੜ ਲਾ ਲੈਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਭਗਤ ਤੇਰੇ ਮਨ ਭਾਵਦੇ ਦਰ ਸੋਹਣ ਕੀਰਤੀ ਗਾਵਦੇ ਨਾਨਕ ਕਰਮਾਂ ਬਾਹਰੇ ਦਰ ਢੋਈ ਨਾ ਲੈਣੀ ਧਾਵਦੇ। ਭਾਵ ਕਿ ਜਿਹੜੇ ਤੈਨੂੰ ਹੁਕਮ ਨੂੰ ਚੰਗੇ ਲੱਗਦੇ ਹਨ, ਤੇਰੇ ਮਨ ਨੂੰ ਭਾ ਜਾਂਦੇ ਹਨ, ਉਹਨਾਂ ਨੂੰ ਤੂੰ ਲੜ ਲਾ ਲੈਂਦਾ ਹੈਗਾ ਅਤੇ ਉਹੀ ਤੇਰਾ ਜਸ ਗਾਉਂਦੇ ਹਨ। ਹੋਰ ਜਿਹੜੇ ਹੁਕਮ ਵਿੱਚ ਨਹੀਂ ਚੱਲਦੇ ਉਹਨਾਂ ਨੂੰ ਢੋਈ ਨਹੀਂ ਮਿਲਦੀ, ਭਾਵ ਉਹ ਦਰ ਫਿਰਦੇ ਹਨ। ਇਸੇ ਕਰਕੇ ਜੰਤਰ ਮੰਤਰ ਤੰਤਰ ਹੋਰ ਅਨੇਕਾਂ ਤਰ੍ਹਾਂ ਦੇ ਕਰਮ ਕਰਦੇ ਹਨ। ਸੋ ਸੇਵਕ ਜਿਸ ਕਿਰਪਾ ਕਰੀ ਨਿਮਖ ਜਪ ਨਾਨਕ ਹਰੀ। ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਸੇਵਕ ਉਹ ਹੈ ਜਿਸ 'ਤੇ ਤੇਰੀ ਬਖਸ਼ਿਸ਼ ਹੈ। ਬਖਸ਼ਿਸ਼ ਹੋਣ ਕਰਕੇ ਉਹ ਪਲ ਪਲ ਤੇਰੇ ਹੁਕਮ ਨੂੰ ਸਮਝਣ ਵਿੱਚ ਲੱਗਿਆ ਰਹਿੰਦਾ ਹੈ। ਅਤੇ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸੇਵਕੋ ਏਹਾ ਵਡਿਆਈ ਜਾ ਕੋ ਹੁਕਮ ਮਨਾਵੈ। ਭਾਵ ਸੇਵਕ ਦਾ ਤਾਂ ਇਹਦੇ ਵਿੱਚ ਬਹੁਤਾ ਨਹੀਂ ਕੁਛ ਵੀ ਹੈ, ਤਾਂ ਤੇਰੀ ਵਡਿਆਈ ਹੈ ਜਿਹਦੇ ਕਰਕੇ ਤੂੰ ਸੇਵਕ ਨੂੰ ਇਹ ਸੇਵਾ ਬਖਸ਼ੀ ਹੈ। ਤਾਂ ਹੀ ਉਹ ਪਲ ਪਲ ਤੇਰੇ ਹੁਕਮ ਨੂੰ ਸਮਝਣ ਵਿੱਚ ਜਾਂ ਆਪਣੇ ਆਤਮਾ ਦੇ ਗਿਆਨ ਨੂੰ ਸਮਝਣ ਵਿੱਚ ਲੱਗਿਆ ਰਹਿੰਦਾ। ਜੇ ਆਪਾਂ ਸੰਸਾਰਿਕ ਗਿਆਨ ਨੂੰ ਛੱਡ ਕੇ ਆਪਣੇ ਆਤਮ ਗਿਆਨ ਵੱਲ, ਭਾਵ ਸੱਚ ਦੇ ਗਿਆਨ ਵੱਲ
ਲੱਗ ਜਾਈਏ ਤਾਂ ਇਸ ਦੇ ਨਾਲ ਜਿਹੜਾ ਹੌਲੀ ਹੌਲੀ ਜਿਹੜਾ ਹੈਗਾ ਆਪਾਂ ਨੂੰ ਸੱਚ ਦੀ ਸਮਝ ਆ ਸਕਦੀ ਹੈ। ਆਪਾਂ ਪਰਮੇਸ਼ਰ ਨੂੰ ਭਾ ਸਕਦੇ ਹਾਂ ਅਤੇ ਉਹ ਆਪਣੇ ਨਾਲ ਆਪਣੇ ਲੜ ਨਾਲ ਲਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।